अस्सलाम वालेकुम, के हाल ये ठीक ठाक आओ, किन्नी गुजरदी पई है, बाल बच्चे सब खैर खरीत नाल हैं। आज मैं सोचा कि मैं तुहाडे नाल ना अपनी जबान ही गल्लां करा ताकि तुहानूं मेरी जबान के बारे च भी पता चले। अज की ये वीडियो पूरी सराइकी जबान च हसी, तो चलो शुरू करें मेरी अज की रेसिपी। ये जी सफेद लोबिया, सराइकी इसमें चिट्टा लोबिया आते हैं, ठीक है। तो ये जो चिट्टा लोबिया है ना, इसमें अच्छ असा पकसा पकाने का तरीका थोड़ा ना असा शेयर कर सा। तो इसनों मैं चार पाँच घंटे तो झब के रखा हो, तो बस इस दाने ना पहले तू देखो ना मोटे मोटे थी है। तो हूँ मैं इसनों जड़ा पानी जो मैं पतीले दे पा के खिला रहा है उस मैं इसमें पहनी हाँ चा, तो बाकी चीज़ा मैं तुम दस नहीं किसी के हूँ खतना है मैं, ठीक है। पतीले के तले चूल्हा मैं बाल छोड़ा है। हूँ जी ये लोबिया है ना, इसमें मैं अच्छी तरह धो गीता है चंगी तरह। तो हूँ इसमें मैं इस पा छुड़े स असल ना सराइकी तो समझते हाँ, लेकिन इतना अरसा थी गया है कि अपने इलाके चो बहर आते हाँ, तो दूजा लोगों गल करेना करेना तो अपने जी सा अपनी जबान है सराइकी उस कुछ ना कुछ छोटा मोटा सा लफदा आ जाए उर्दू का अंग्रेजी का इन्ने इन्ने। तो लेकिन मैं कोशिश करें पी हाँ कि मैं बिल्कुल कट्टर जी है ना उस सराइकी उभर, ठीक है। अच्छा हूँ मैं लोबिया चे रख छोड़ा, इस हूँ मैं खते स लून, ठीक है। मैं उस लून खे स नमक, ठीक है। उस तो साफ देख गिना मैं उसे जड़े इस सारे जो मिसाले मैं खते उस नहीं सी, वो मैं लिख छोड़े सू तो समझ आ गई सी, अगर कहनू मेरी सराइकी समझ ना आवे तो जी। तो ये मैं एक चम्मच लून तो खतेंदी पी इसे चाह ला चम्मच। वैसे मैं तुम्हें एक गल दसा कि चम्मच सराइकी दे चम्मच भी आते हैं तो काशत भी आते हैं काशत, ठीक है। लेकिन मैं कभी भी इसमें यू नहीं आखा काशत, मैं चम्मच तो आदि हाँ चा तो स्पून भी, लेकिन काशत मैं कहीं नहीं आखा। लेकिन मैं तुम्हारी मालूमात ही पी हाँ कि चम्मच में सराइकी काशत भी आते हैं, ठीक है। ये हूँ अस एक चम्मच लून तो खतसा इस चाह ला चम्मच, ठीक है। इसनू मैं गालों का रख छोड़ा, ये जल्द उबल वे सी गल वे सी दाल, तो इसनू दा मैं चूल्हा बंद च करे सा तो नाल मैं ना इसका मिसाला भुने सा। चलो इसी तरह दिखा देखा गलिए या नहीं दाल लगती तो पई है। गल गई बिल्कुल, ठीक है। तो ये मैं कोई अद्धा घंटा लगे इसनों मैं उते रखा ही अद्धा घंटा पहले, तो ये हूँ बिल्कुल ना सही बिल्कुल गल गई है। हूँ इसनों मैं किसी होर बर्तन पा के या किसी होर बर्तन ना हाँ मसाला भून के तो इसनों उसी पा छुड़ेगा, ठीक है। अच्छा हूँ असा ये कटवी रखी है थे इस ते इसी चुन मैं पैसा तेल, ठीक है। ते इसका चूल्हा बना चा असा एक पूरा कप जड़ा ना तेल का बसा, क्योंकि दाल है ना दाल जरा थिंदी थिंदी चंगी लगती है, तेल सारा गर्म थी गया है ना। अस हम इस अद्धा चम्मच चाह लगते हैं पे चिट्टा जीरा, ठीक है।
ਹੁਣ ਕਤਰਾ ਇਹ ਜਿਹੜਾ ਜੀਰਾ ਹੈ ਨਾ ਇਹ ਜ਼ਰਾ ਕਤਰਾ ਤਿੜਕ ਸੀ ਨਾ ਜੇ ਲਿਆ ਤਾਂ ਵਾ ਇਹਦੇ 'ਚ ਮੈਂ ਹੋਰ ਚੀਜ਼ਾਂ ਖਤੇ ਸਾਂ ਉਹ ਮੈਂ ਤੁਹਾਨੂੰ ਬਾਅਦ ਹੀ ਦੱਸਦਾ ਕਿ ਇਹਦੇ 'ਚ ਹੁਣ ਕਿਸ਼ ਕਿਸ਼ ਵੀ ਸੀ ਸੰਦੇਹ ਦੇ ਰਵਾਏ ਦੇਖਣ ਵਹਿੰਦੀ ਕਿਸ਼ ਕਿਸ਼ ਸੀ ਹੁਣ ਜਿਹੜਾ ਜ਼ੀਰਾ ਹੈ ਨਾ ਇਹ ਤਿੜਕਦਾ ਪਿਆ ਮੈਨੂੰ ਜਿਹੜਾ ਨਾ ਇਸ ਜ਼ੀਰੇ ਦੀ ਸਰਾਇਕੀ ਦਾ ਨਹੀਂ ਪਤਾ ਵੀ ਸਰਾਇਕੀ ਦੀ ਜ਼ੀਰੇ ਨੂੰ ਕਿਆ ਕਹਿੰਦੇ ਅਤੇ ਮੈਂ ਤਾਂ ਇਸ ਜ਼ੀਰੇ ਹੀ ਆਦਿ ਪਈਆਂ ਹਾਂ ਠੀਕ ਹੈ ਅੱਛਾ ਅਤੇ ਇਹ ਥੋੜ੍ਹਾ ਨਾ ਹੁਣ ਤਿੜਕ ਗਈ ਹੈ ਨਾ ਇਹਦੇ 'ਚ ਮੈਂ ਹੁਣ ਘਟੇ ਸਾਂ ਇਹ ਵਸਲ ਇਹ ਅੱਧਾ ਵਸਲ ਜਿਹੜਾ ਹੈ ਨਾ ਉਸਨੂੰ ਤੁਸਾਂ ਇਹ ਭੁੰਨ ਕੇ ਰਤਾ ਰਤਾ ਕਰਕੇ ਇਹ ਤਾਂ ਸਾਡੇ ਕੋਲ ਇਹ ਭੁੰਨੇ ਬਾਜ਼ਾਰੋਂ ਹੀ ਮਿਲਦੇ ਹਨ ਇਹ ਰੇ ਤਲੇ ਹੋਏ ਇਹ ਵਸਲ ਅਤੇ ਮੇਰੇ ਕੋਲ ਤਾਂ ਉਹ ਪੈਨ ਤੁਸੀਂ ਨੇ ਇੱਕ ਛੋਟਾ ਵਸਲ ਗਿਣ ਕੇ ਨਾ ਉਸਨੂੰ ਇਸ ਮੌਕੇ 'ਤੇ ਨਿੱਕਾ ਨਿੱਕਾ ਕੁਤਰ ਕੇ ਨਹੀਂ ਸੀ ਛੱਟੋ ਚਾ ਉਸਨੂੰ ਅਭੁੰਨਾ ਚਾ ਮੈਂ ਹੁਣ ਇਹ ਘਟੇ ਸਾਂ ਠੀਕ ਹੈ ਇਹ ਤਾਂ ਮੈਂ ਹੁਣ ਘੁੱਟ ਪਾਣੀ ਦਾ ਗਤੇ ਸਾਂ ਇਹਨੂੰ ਵਸਲ ਥੋੜ੍ਹੀ ਨੇ ਤਿੜਕਾਈ ਚਾਹ ਤਿੜਕੇ ਹੋਏ ਤਾਂ ਅੱਗੇ ਤਾਂ ਭੁੰਨੇ ਤਾਂ ਹੁਣੇ ਨਾ ਇਸ ਕਰ ਮੈਂ ਘੁੱਟ ਪਾਣੀ ਦਾ ਹੋਰ ਗਤਾਂ ਜੇ ਇਹ ਸੜਨ ਮੰਨਣ ਮਿਸਾਲ ਹੈ ਜਿਹੜੇ ਗਤੇ ਸਾਂ ਤਾਂ ਵੱਧ ਭੁੰਨੇ ਸਾਂ ਮੈਂ ਇਹਨਾਂ ਨੂੰ ਠੀਕ ਹੈ ਹੁਣ ਮੈਂ ਇਹਦੇ ਵਿੱਚ ਗਤੇਂਦੀ ਪਈ ਹਾਂ ਇੱਕ ਚਮਚ ਜਿਹੜਾ ਖਾਣ ਵਾਲਾ ਨਹੀਂ ਹੁੰਦਾ ਚੌਲਾਂ ਵਾਲਾ ਹੀ ਅਸੀਂ ਪੁਲਾਅ ਖਾਣੇ ਆ ਉਸ ਵਾਲਾ ਭਰੋਇਆ ਇਹ ਇੱਕ ਚਮਚ ਇਹ ਅਦਰਕ ਅਤੇ ਥੂਮ ਦਾ ਥੂਮ ਅਤੇ ਅਦਰਕ ਕੁੱਟੋਇਆ ਉਹਦਾ ਜਿਹੜਾ ਕੁੱਟੋਇਆ ਹੁੰਦਾ ਨਾ ਉਹ ਉਹਦਾ ਇੱਕ ਚਮਚ ਭਰ ਕੇ ਉਹ ਖਤਿਆ ਚਾਹੇ ਠੀਕ ਹੈ ਦੇਖੋ ਸਹੀ ਮੈਨੂੰ ਕਿਹੜੀ ਔਖੀ ਵੀ ਲੱਗਦੀ ਹੈ ਕਿਉਂਕਿ ਮੈਂ ਤੁਹਾਡੇ ਨਾਲ ਤਾਂ ਉਰਦੂ 'ਚ ਗੱਲਾਂ ਕਰੇਨੀ ਆ ਨਾ ਇਸ ਵਾਸਤੇ ਇਡੂ ਵੀਡੀਓ ਦੇ ਚੱਕਰ ਦੇ ਵਿੱਚ ਉਹਦੀ ਮੈਂ ਦੁੱਧ ਰੱਖਾ ਉਬਾਲਣ ਖਾਣ ਉਹ ਵੀ ਮੇਰਾ ਉਭਰ ਪਿਆ ਉਹ ਵੀ ਟੇਕੇ ਤੁਹਾਨੂੰ ਵਿੱਚ ਵੀ ਦੱਸੀ ਸੀ ਥੋੜ੍ਹਾ ਜਿਹਾ ਤਾਂ ਸਾਈਡ 'ਤੇ ਉਡੂ ਪਰੂ ਪੀਆ ਨਾ ਤਾਂ ਉਹ ਉਭਰ ਪਿਆ ਉਹਦੇ ਮੈਂ ਧਿਆਨ ਨਾ ਦੇ ਸਕੀ ਚਲੋ ਹੁਣ ਅੱਲਾ ਮਾਲੋ ਕੇ ਅੱਛਾ ਅਤੇ ਹੁਣ ਇਸ 'ਚ ਮੈਂ ਮਿਸਾਲੇ ਗੱਤ ਕੇ ਵਾ ਤੁਸੀਂ ਵੱਧ ਚੁੱਲ੍ਹਾ ਬਲੇਨੀ ਆ ਹੁਣ ਮੈਂ ਇਸ ਨੂੰ ਥੋੜ੍ਹਾ ਜਿਹਾ ਭੁੰਨੇ ਸਾਂ ਅਦਰਕ ਅਤੇ ਥੂਮ ਨੂੰ ਠੀਕ ਹੈ ਇਸ ਵਿੱਚ ਮੈਂ ਘਤੇਨੀ ਹਾਂ ਟਮਾਟੋ ਟਮਾਟੋ ਮੈਂ ਜ਼ਿਆਦਾ ਨਾ ਵੀ ਘਤੇਂਦੀ ਮੈਂ ਸਿਰਫ ਇੱਕ ਅੱਧਾ ਟਮਾਟੋ ਗਿੱਧਿਆ ਬਸ ਇਹ ਥੋੜ੍ਹਾ ਇਤਨਾ ਇਸ ਨੂੰ ਮੈਂ ਸਟੇਂਦੀ ਪਈ ਹਾਂ ਇਸ ਵਿੱਚ ਦੁੱਧ 'ਤੇ ਚੁੱਲ੍ਹਾ ਦੁਬਾਰਾ ਬਾਲਾਂ 'ਚ ਦੁੱਧ ਵੀ ਉਭਰ ਪਵੇ ਤਾਂ ਬਾਅਦ ਪੂਰਾ ਚੁੱਲ੍ਹਾ ਸਾਫ਼ ਕਰਨਾ ਪਾਉਂਦਾ ਉਹ ਵੀ ਹੁਣ ਕਰਨਾ ਪਸੀ ਹਾਂਡੀਆਂ ਛਾਂਡੀਆਂ ਪਕਾ ਕੇ ਉਸਨੂੰ ਵੀ ਮਾਂਜਣਾ ਪਸੀ ਹੁਣ ਠੀਕ ਹੈ ਅੱਛਾ ਇਸਦਾ ਕਰਾ ਚੁੱਲ੍ਹਾ ਤੇਜ਼ ਕਰਾਂ ਪਤਾ ਨਹੀਂ ਇਸਨੂੰ ਕੀ ਹੈ ਚਲੋ ਹੁਣ ਇਹ ਚੀਜ਼ਾਂ ਤਾਂ ਥੋੜ੍ਹੀਆਂ ਮੂੰਹ ਭੁੰਨੀਆਂ ਹੀ ਨੇ ਇਸ ਵਿੱਚ ਮੈਂ ਨਾਲ 'ਚ ਮਿਸਾਲੇ ਵੀ ਗੱਤਾਂ ਤਾਂ ਜੋ ਇੱਕੇ ਦਫਾ ਹਰਸ਼ ਭੁੰਨੀ ਮੈਨੂੰ ਠੀਕ ਹੈ ਹੁਣ ਇਸ ਵਿੱਚ ਮੈਂ ਗਤੇ ਸਾਂ ਇੱਕ ਨਿੱਕਾ ਚਮਚਾ ਵਾਲਾ ਕਸੂਰੀ ਮੇਥੀ ਮੇਥਰੀ ਕਸੂਰੀ ਮੇਥਰੀ ਸੁੱਕੀ ਮੇਥਰੀ ਨਹੀਂ ਹੁੰਦੀ ਉਹ ਅੱਛਾ ਇੱਕ ਨਿੱਕਾ ਚਮਚ ਧਨੇਲਾਂ ਦਾ ਸੁੱਕੇ ਧਨੇਲ ਇੱਕ ਅੱਧਾ ਚਮਚ ਹਰਦਲ ਦਾ ਇੱਕ ਚਮਚ ਨਿੱਕਾ ਭਰ ਕੇ ਜਿਹੜੀਆਂ ਦੂਜੀਆਂ ਰਤੀਆਂ ਮਿਰਚਾਂ ਨਾ ਨਹੀਂ ਕਸ਼ਮੀਰੀ ਮਿਰਚਾਂ ਜਿਸ ਨੂੰ ਖਾਂਦੇ ਹਾਂ ਉਹ ਅਤੇ ਇੱਕ ਜਿਹੜੀਆਂ ਮਿਰਚਾਂ ਦਾ ਚਮਚ ਭਰ ਕੇ ਨਿੱਕਾ ਨਿੱਕਾ ਚਮਚ ਇਹ ਇਹ ਜਿਹੜੀਆਂ ਦੂਜੀਆਂ ਮਿਰਚਾਂ ਆਉਂਦੀਆਂ ਉਹ ਇਹ ਵੀ ਲਗਾਈਏ ਵਿੱਚ ਹੁਣ ਮੈਂ ਗਤੇ ਸਾਂ ਅੱਧਾ ਚਮਚ ਤੋਂ ਵੀ ਥੋੜ੍ਹਾ ਉਹ ਜਿਹੜਾ ਜ਼ੀਰਾ ਨਹੀਂ ਖਾਤਾ ਉਸਦਾ ਪਾਊਡਰ ਇਹਨੇ ਸਮਝਿਆ ਇੱਕ ਚੂੰਡੀ ਅੱਧੇ ਤੋਂ ਵੀ ਥੋੜ੍ਹਾ ਚਮਚ ਉਹਦਾ ਨਿੱਕਾ ਗਰਮ ਮਸਾਲੇ ਦਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਭੁੰਨੇ ਸਾਂ ਤੁਸਾਂ ਸੋਚ ਵੀ ਨਾ ਹੋ ਸਕਦੇ ਜਿਹੜੀ ਆਈ ਤੀ ਖੁਸ਼ਬੂਆਂ ਨਾ ਕਟਵੀ ਦੀਆਂ
ਇਹ ਕਟਵੀ ਹੁੰਦੀ ਹੈ। ਇੰਨੇ ਡਾਢੀ ਖੁਸ਼ਬੂ ਪਈ ਆਉਂਦੀ ਹੈ ਯੋਕਾ ਬਲਾ ਨਾ ਹਲਾ ਇੱਕ ਸ਼ਈ ਤਾਂ ਮੈਂ ਭੁੱਲੀ ਖਲੀ ਹਾਂ ਉਹ ਤਾਂ ਮੈਂ ਤੁਹਾਨੂੰ ਬਾਅਦ ਹੀ ਦੱਸੀ ਸਾਂ। ਉਹ ਮੈਂ ਜਿਸ ਭੁੱਲੀ ਖਲੀ ਹਾਂ ਨਾ ਉਹ ਮੈਂ ਅੱਧਾ ਚਮਚ ਤਾਂ ਖਤਾਈ ਨਾ ਲੂਣ ਦਾ ਮੈਂ ਦਾਲ ਦੇ ਵਿੱਚ ਤਾਂ ਮਿਸਾਲੇ 'ਚ ਵੀ ਮੈਂ ਥੋੜ੍ਹਾ ਜਿਹਾ ਤਾਂ ਨਾ ਬਿਲਕੁਲ ਲੂਣ ਖਤਾ ਹੈ ਚਾਹੂੰ ਠੀਕ ਹੈ ਤਾਂ ਮੈਂ ਆਖਾਂ ਮੈਂ ਤਾਂ ਥੋੜ੍ਹਾ ਨਾ ਥੀ ਵੇ ਤੁਸੀਂ ਆਪਣੇ ਹਿਸਾਬ ਲਈ ਤਾਂ ਲੂਣ ਮਰਚ ਖਾਂਦੇ ਹੋ ਨਾ ਖਤੋ ਹੁਣ ਮੈਂ ਇਸ ਵਿੱਚ ਆਪਣੀ ਦਾਲ ਪਲਟੇ ਸਾਂ ਚਾ ਚੱਲ ਹੁਣ ਮੈਂ ਇਸ ਵਿੱਚ ਦਾਲ ਗੱਤੀ ਹੈ ਚਾ ਇਸ ਮੈਂ ਥੋੜ੍ਹੀ ਦੇਰ ਪਕੇਨੀ ਹਾਂ ਅਤੇ ਬਾਅਦ ਮੈਂ ਇਸ ਵਿੱਚ ਮਿਰਚਾਂ ਅਤੇ ਧਨੇ ਸਾਵੀਆਂ ਮਿਰਚਾਂ ਅਤੇ ਸਾਵੇ ਧਨੇਲ ਖਤੇ ਸਾਂ ਠੀਕ ਹੈ ਨਾ ਹੁਣ ਮੈਂ ਖਤੇ ਸਾਂ ਇਸ ਵਿੱਚ ਸਾਵੀਆਂ ਮਿਰਚਾਂ ਅਤੇ ਬਸ ਅਸਾਂ ਹੁਣ ਚੁੱਲ੍ਹਾ ਬੰਨ ਜਾਕਰ ਸਾਂ ਚੁੱਲ੍ਹਾ ਬੰਨ ਕੀਤੇ ਥੋੜ੍ਹੇ ਸਾਰੇ ਧਨੇਲ ਕੁਤਰ ਕੇ ਉਹ ਵੀ ਖਾਤੇ ਨਹੀਂ ਚਾਹ ਠੀਕ ਹੈ ਹੁਣ ਤੁਸਾਂ ਦਿਓ ਮੈਨੂੰ ਇਜਾਜ਼ਤ ਮੇਰੀਆ ਲੋਬੀਆ ਪੱਕ ਗਿਆ ਮਜ਼ੇਦਾਰ ਮਸਾਲੇਦਾਰ ਅਤੇ ਤੁਸਾਂ ਵੀ ਬਣਾਓ ਇਸ ਤਰੀਕੇ ਨਾਲ ਬਹੁਤ ਹੀ ਮਜ਼ੇਦਾਰ ਬਣੇ ਖੁਸ਼ਬੂਦਾਰ ਨਾਲ ਰੋਟੀਆਂ ਪਕਾਓ ਅਤੇ ਨਾਲ ਸਲਾਦ ਸ਼ਲਾਦ ਅਤੇ ਨਾਲ ਬਾਹ ਕੇ ਖਾਓ ਅਤੇ ਮੈਨੂੰ ਦਿਓ ਹੁਣ ਇਜਾਜ਼ਤ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਾਏ ਚਾਹ ਅਤੇ ਮੈਨੂੰ ਦੱਸਾਏ ਕਿ ਮੇਰੀ ਇਹ ਵਾਲੀ ਵੀਡੀਓ ਤੁਹਾਨੂੰ ਕਿੰਨੀ ਲੱਗੀ ਹੈ ਮੈਨੂੰ ਆਪਣੀਆਂ ਬਹੁਤ ਸਾਰੀਆਂ ਦੁਆਵਾਂ ਨਾਲ ਹੁਣ ਇਜਾਜ਼ਤ ਦਿਓ ਅੱਲਾ ਹਾਫਿਜ਼।